اغني ساڑنا جنا دمن رام وسيا جل تو پہلا تو اغني ساڑنا جنا دمن رام وسيا جل تو پہلا خسم ہوئے گا رکھ لے گا رکھے گا گرو کرشن بھگت کبیر جی دی اگ چ بھی رکھیا کیتی جنہاں دا پرکاش اتسو ہے بھگت کبیر جی دی اگ چ بھی رکھیا ہوئی پھر سکندر بادشاہ نے سوچیا کہ اگ تو بھی بچ گئے ساتھ سنگ جی جل تو بھی بچ گئے ایک مس ہاتھی ایک ہستی لیندا گیا ہاتھی مہاوت نو سکھایا گیا کہ ہاتھی نو بھگت کبیر دے جڑ دے ہاتھی بھگت کبیر جی نو کہندے جدوں ہاتھی بھگت کبیر جی نو ہتھ کڑیاں بیڑیاں پا کے ہاتھی دے اگے کہن تو بھاو ہاتھی دے اگے بٹھایا گیا ہاتھی دے اگے چلو لمبا پا دتا گیا ادھر مہاوت نے ہاتھی نو گرو کی سنگت اگے توڑن دی کوشش کردا پر پرمیشر دا روپ واہگرو دا روپ بھگت کبیر جی پرمیشر روپ رب روپ نرنکار روپ
پرماتما دا روپ مالک دا روپ کہندے ہاتھی نو بھگت کبیر چ پرماتما نظر آؤں گا پرمیشر نظر آؤں گا پرماتما نظر آؤں گا تاہی گروہ کی سنگت دا کہندے مہاوت ہاتھی نو اگے نو توڑ دا ہاتھی اگو سلام کر دا ہاتھی اگو گروہ کی سنگت دا اپنیاں دونوں پیر اتھے چک کے پھر چک دا بھگت کبیر جنو سلام کر دا چک چک کے محاوت توڑ دا ادھر قاضی ملانے کہہ رہے سی محاوت تو توڑ دا نہیں تینو موت دی سجا دے توڑ دا نہیں توڑ کہندا میں توڑ دا ہاتھی تر دا ہی نہیں ہاتھی تر دا ہی نہیں ہاتھی سلام کر دا پھر بھگت کبیر جی دا شبد ہے ایسا شبد ہے بھگت کبیر جی دا ہاتھی کہندے کہہ رہا سی کہندے ہستی چیکا مارے پھر ہستی پیچھے دوڑے چیکا مارے اے مورد کے ہوں بلیارے ہستی پیچھے دوڑے چیکا مارے اے مورد کے ہوں بلیارے کہندے میں بھگت کبیر دی مورد تو بلیارے جاندا ہاں اے مورت کے بلہارے میں مورت کے بلہارے اے مورت کے بلہارے اے مورت کے بلہارے اے مورت کے بلہارے مورت کے بلہارے اے مورت کے بلہارے مورت کے بلہارے اے مورت کے بلہارے ہستی توڑے چیکا مارے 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 مورت کے بلہارے مورت کے بلہارے مورت کے بلہارے مورت کے بلہارے ہستی توڑے چیکا مارے اے مورت کے ہوں بلہارے کہندے ہستی دوڑے چیکا مارے اے مورت کے ہوں بلہارے کہندے راجہ سکندر بادشاہ اینی طاقت ویکھ کے اینی شکتی ویکھ کے بھگت کبیر دی چرنا دے ٹہ پے چرنا دے ٹہ پے کہندے مہاراج کوئی سراخ نہ دے دیو مہاراج کرپا کرو بخش دو مہر کرو تے بھگت کبیر جی نے کہنا کیتا کہ اسی سراخ کی دینا اسی کسے نو کی آکھنا سر نام جپدی ہیں کہندے کو سونا لے لا کو سانو بھی نام دی کرپا کر کہندے نہیں راجن ایک پلڑ کے اپنا سر وڈ کے رکھ دے جے نام لینا کہندا اے تاں کمکھا من دیا رام نام مول گرو کی سنگت کہندے رام نام مول کنچن سو پائیو نی تول کہندے سونے دے نانی وستو ملنی کنچن سو پائیو نی تول
من رام دیا کہندے من دیا نام امول کہندے اپنا من دینا پوے گا ایک سونیا سانیا نال نہیں ملدا سونیا نال نہیں ملدا سر دینا پیندا اے سونیا نال گرو کی سنگت بھگت کبیر جی کا پرکاش اتسو ہے ساری سنگتوں نو لکھ لکھ ودائی ہوئے آؤ تھوڑی دیر میں سنت بابا موہن سنگھ جی لنگر والے وہ بھی سٹیج تے آ کے پروچن کرن گے ترکیبن چار بجے وہ پہنچ جان گے انہ چر بھائی کرم سنگھ یہ ٹائم لاؤ گے پھر مہاپرش آ جان گے انہوں تو بعد ارداس حکمنامہ سرون کر کے پھر سنتوں نے جانا جہیا سنتوں نے ارداساں بارے نام لکھائے وہ سارے دی ارداساں کی جائے گیا سو ساریا سنگتوں کا بہت بہت دھنواد سے چار بجے پوری سماپتی ہو جائے گی پورے چار بجے بلاؤ جی فتح واہگرو جی کا خالصہ واہگرو جی جنا اکھاں نے دیدار تیرا کیتا اج تینوں ترس دیاں اکھاں نے دیدار تیرا کیتا اج تینوں ترس دیاں دار تیرا کیتا دار تیرا کیتا اج تینوں ترس دیاں اکھاں نے دار تیرا کیتا اج تینوں ترس دیاں I'm
تانتے آو سارے مائی پائی جو کافی سمیتوں ہری جس کیرتن سرون کر کے اپنے جندگی دے سواسانو سفل کرن واسطے کما کاراں توں دنیاوی رنجیویاں نوں تیاگ کے گرو بابا دی حضوری وچ پہنچے ہو اپنے پیارے دے پائے پورنیاں تے کیونکہ مہاپرش کیا کردے سی کہ تسیں پورنماشی دا دہاڑا نہیں چھڈنا جدوں تسیں اس دہاڑے تے آو گے تہاڈی حاضری گرو نانک دے گھر قبولی جاوے گی اج بھی اپنا او پیارا ساڈے دلاں دی دھڑکن ساڈے دلاں تے راج کرن والا بے تڑک بادشاہ سنت بابا مان سنگھ جی اج بھی سانو اڑیکدے نے کہ میرے پیارے پورنماشی دے دہاڑے تے کیڑا کیڑا آؤندا ہے کیونکہ جدوں آخری کیرتن پیوے دسویں تے کیتا تے بچن کیتا سی میں سنگی بھی پرکھنے تے چیلے بھی پرکھنے نے کون شریر نہ جڑیا تے کیڑا بچنا نال جڑیا ہے اج جو سانو دیکھدا ہے کہ کیڑے کیڑے ایتھے آ کے حاضری بھردے نے تے اپنے پیاریاں دیاں منو کامنا بھی پورن کردے نے او گیا سائیں گیا کتے نہیں کٹ کٹ میں ہر جوں بسے سنتن کہو پکار او کٹ کٹ دے وچ رمیا ہویا ہے ساڈے دلاں چ رمیا ہویا ہے او سانو دیکھدا بھی ہے تے پرکھدا بھی کون کی کردا ہے کیڑا آوندا ہے تے جا کے کئیاں نوں دشٹانت بھی دے دیندے نے او گیا کتے نہیں جے کیونکہ انہاں دی پرتھائے گرو بابا گربانی چ اس طرح کر کے کتھن کردے نے کٹ کٹ دے وچ وسدا ہر جے میرا ہر جے میرا کٹ کٹ دے وچ وسدا ہر جے میرا ہر جے میرا بولا کرو بیبیو کٹ کٹ دے وچ وسدا ہر جی میرا ہر جی میرا ہاں کٹ کٹ دے وچ وسدا ہر جی میرا ہر جی میرا کٹ کٹ دے وچ وسدا ہر جی میرا ہر جی میرا جرا جرا چرمیا سی کیونکہ وہ کارک مہاپرش سی رب دا بھیجیا آیا سی سنسار دے بھلے لئی کیونکہ کسے سمے بابا فرید جی تپ کرن واسطے گھروں نکل گئے کافی سما گھر واپس نہیں آئے پر جدوں واپس آئے آ کے اپنے بھراواں بھرجائیاں نوں پچھدے نے ماتا پتا کتھے نے تے بابے فرید نوں جواب ملیا فریدا اج تینوں ماں باپ دی یاد آ گئی او ماں باپ تاں تیرے جدوں توں گھر توں گیا نوں تھوڑا سماں گے ہویا سی اودوں ہی سچ چلے گئے سی کہندا او جگہ کتھے جتھے انہاں نوں دفن کیتا ہے
ਮੜੀਆਂ ਦੇ ਵਿੱਚ ਜਾ ਕੇ ਬਾਬੇ ਫਰੀਦ ਨੇ ਬਾਣੀ ਉਚਾਰਨ ਕੀਤੀ ਕਿੱਥੇ ਤੈਂਡੇ ਮਾਪਿਆਂ ਜਿੰਨੀ ਤੂੰ ਜਣੇ ਹੋਏ ਤੈ ਪਾਸੋਂ ਉਹ ਲੱਦ ਗਏ ਤੂੰ ਅਜੇ ਨਾ ਪਤੀਣਿਓ ਬਾਬੇ ਫਰੀਦ ਨੇ ਇਸ ਤਰ੍ਹਾਂ ਬਾਣੀ ਉਚਾਰਨ ਕੀਤੀ ਉਹ ਕਿੱਥੇ ਤੁਰ ਗਏ ਮਾਪੇ ਜਿਹੜੇ ਲਾਡ ਲਡਾਉਂਦੇ ਸੀ ਕਿੱਥੇ ਤੁਰ ਗਏ ਮਾਪੇ ਜਿਹੜੇ ਲਾਡ ਲਡਾਉਂਦੇ ਸੀ ਫਰੀਦਾ ਕਿੱਥੇ ਤੈਂਡੇ ਮਾਪਿਆਂ ਜਿੰਨੀ ਤੂੰ ਜਣਿਓ ਤੈਂ ਪਾਸੋਂ ਉਹ ਲੱਦ ਗਏ ਤੂੰ ਅਜੇ ਨਾ ਪਤੀਣੇ ਹੋਏ ਉਹ ਸਾਡੇ ਤੋਂ ਚਲੇ ਗਏ ਪਰ ਜਿਸ ਤਰ੍ਹਾਂ ਉਹ ਪਿਓ ਦਾ ਰੋਲ ਕਰਦੇ ਸੀ ਉਸੇ ਤਰ੍ਹਾਂ ਸੰਤ ਬਾਬਾ ਮੋਹਨ ਸਿੰਘ ਜੀ ਇੱਕ ਮਾਂ ਦਾ ਰੋਲ ਨਿਭਾਇਆ ਕਰਦੇ ਸੀ ਆਪਣੇ ਬੱਚਿਆਂ ਦੇ ਨਾਲ ਸਾਨੂੰ ਛੋਟਿਆਂ ਛੋਟਿਆਂ ਨੂੰ ਇਹਨਾਂ ਨੇ ਪਾਲਿਆ ਇੱਥੇ ਤੱਕ ਪਹੁੰਚਾਇਆ ਅੱਜ ਸਾਡੇ 'ਚ ਮੌਜੂਦ ਨੇ ਸਾਰੀ ਸੰਗਤ ਨੇ ਅਰਦਾਸ ਕਰਨੀ ਹੈ ਕਿ ਹੇ ਅਕਾਲ ਪੁਰਖ ਵਾਹਿਗੁਰੂ ਸੰਤ ਬਾਬਾ ਮੋਹਨ ਸਿੰਘ ਜੀ ਨੂੰ ਲੰਮੀਆਂ ਉਮਰਾਂ ਬਖਸ਼ੋ ਜਿਹੜੇ ਕੰਮ ਅਧੂਰੇ ਰਹਿ ਗਏ ਕਿਉਂਕਿ ਇੱਕ ਜਿਸਮਾਨੀ ਖੁਰਾਕ ਹੋਇਆ ਕਰਦੀ ਇੱਕ ਪਰਮਾਰਥੀ ਖੁਰਾਕ ਸਰੀਰ ਦੀ ਖੁਰਾਕ ਤੇ ਅੰਨ ਦੇ ਨਾਲ ਤ੍ਰਿਪਤ ਹੋ ਜਾਂਦੀ ਹੈ ਪਰ ਜਿਹੜੀ ਰੂਹਾਨੀ ਖੁਰਾਕ ਦੇ ਬਾਂਧੀ ਨੇ ਉਹ ਮਹਾਂਪੁਰਸ਼ ਹੋਇਆ ਕਰਦੇ ਨੇ ਉਹ ਮੰਜ਼ਲ ਉਹੀ ਦਿਖਾ ਸਕਦੇ ਨੇ ਜਿਹੜੇ ਉਸ ਮੰਜ਼ਲ ਦੇ ਬਾਂਧੀ ਨੇ ਇਹ ਦੋ ਹੀਰੇ ਸੰਤ ਬਾਬਾ ਈਸ਼ਰ ਸਿੰਘ ਮਹਾਰਾਜ ਰਾੜਾ ਸਾਹਿਬ ਵਾਲਿਆਂ ਨੇ ਭੇਜੇ ਸੀ ਭੇਵੇ ਦੀ ਧਰਤੀ 'ਤੇ
ਉਹਨਾਂ ਚੋਂ ਸੰਤ ਬਾਬਾ ਮੋਹਨ ਸਿੰਘ ਜੀ ਅੱਜ ਆਪਣੇ ਚ ਮੌਜੂਦ ਨੇ। ਆਪਾਂ ਇਹਨਾਂ ਦੀ ਸੰਗਤ ਕਰਕੇ ਉਸ ਮੰਜ਼ਲੇ ਮਕਸੂਦ ਤੇ ਪਹੁੰਚਣ ਦੇ ਆਪਾਂ ਇਹਨਾਂ ਤੋਂ ਰਸਤੇ ਵੀ ਜਾਣਨੇ ਨੇ, ਕਿਉਂਕਿ ਜੇਕਰ ਪੰਥ ਦੀ ਗਾਈਡ ਨਾ ਹੋਵੇ ਸਾਨੂੰ ਰਾਹ ਨਹੀਂ ਪਤਾ ਲੱਗਦਾ। ਕੋਈ ਬਿਲਡਿੰਗ ਦੇਖਣ ਜਾਂਦੇ ਹਾਂ ਸਾਨੂੰ ਗਾਈਡ ਲੈਣਾ ਪੈਂਦਾ ਵੀ ਇੱਥੇ ਕੀ ਕੁਛ ਹੈ। ਇਸੇ ਤਰ੍ਹਾਂ ਉਸ ਮੰਜ਼ਲੇ ਮਕਸੂਦ ਤੇ ਪਹੁੰਚਣ ਵਾਸਤੇ ਮਹਾਂਪੁਰਸ਼ਾਂ ਦੀ ਲੋੜ ਹੋਇਆ ਕਰਦੀ ਹੈ। ਆਪਾਂ ਇਹਨਾਂ ਤੋਂ ਸੰਗਤ ਕਰਕੇ ਬਚਨ ਸੁਣ ਕੇ ਆਪਣੇ ਜ਼ਿੰਦਗੀ ਦੇ ਸਵਾਸਾਂ ਨੂੰ ਆਪਾਂ ਸਫਲ ਕਰਨਾ ਹੈ, ਕਿਉਂਕਿ ਇਹ ਭਾਈ ਸਾਹਿਬ ਭਾਈ ਦਇਆ ਸਿੰਘ ਦੀ ਸੰਪਰਦਾ 'ਚ ਦੋ ਮਹਾਂਪੁਰਸ਼ ਹੁੰਦੇ ਆਏ। ਚਾਹੇ ਉਮਰ 'ਚ ਇਹ ਬਾਬਾ ਜੀ ਨੂੰ ਵੱਡੇ ਸੀ ਪਰ ਉਹਨਾਂ ਨੂੰ ਵੱਡੇ ਕਿਹਾ ਜਾਂਦਾ ਸੀ। ਉਹ ਜਾਂਦੀ ਵਾਰੀ ਆਪਣਾ ਸਾਰਾ ਭਾਰ ਇਹਨਾਂ ਨੂੰ ਦੇ ਕੇ ਚਲੇ ਗਏ ਕਿ ਜਿਹੜੇ ਕੰਮ ਰਹਿੰਦੇ ਨੇ ਉਹਨਾਂ ਦੀ ਅਗਵਾਈ ਹੁਣ ਤੁਸੀਂ ਕਰਨੀ ਹੈ। ਕਈ ਵਾਰੀ ਸੰਗਤ ਕਹਿ ਦਿੰਦੀ ਸੀ ਮਹਾਂਪੁਰਸ਼ ਆਪਸ 'ਚ ਲੜਦੇ ਨੇ, ਉਹ ਤਾਂ ਇੱਕ ਦਿਖਾਵਾ ਸੰਸਾਰ ਨੂੰ, ਪਰ ਜਦੋਂ ਲੋੜ ਪੈਣੀ ਉਦੋਂ ਹੀ ਕਹਿਣਾ ਬਾਬਾ ਜੀ ਨੂੰ ਬੁਲਾਓ ਫਲਾਨੀ ਜਗ੍ਹਾ ਲੰਗਰ ਲਾਉਣ ਵਾਸਤੇ ਜਾਣਾ, ਕਿਉਂਕਿ ਉਹਨਾਂ ਦੀ ਡਿਊਟੀ ਪ੍ਰਚਾਰ ਦੀ ਸੀ ਅਤੇ ਇਹਨਾਂ ਦੀ ਡਿਊਟੀ ਰਾੜਾ ਸਾਹਿਬ ਵਾਲੇ ਮਹਾਂਪੁਰਸ਼ਾਂ ਨੇ ਲੰਗਰਾਂ ਦੀ ਲਾਈ ਸੀ। ਅਤੇ ਇਹਨਾਂ ਨੇ ਇੱਕ ਸਮੇਂ ਬਚਨ ਕੀਤਾ ਸੀ ਕਿ ਜਿਸ ਦਿਨ ਲੰਗਰ ਥੁੜ ਗਿਆ ਸੇਵਾ ਕਰਨੀ ਬੰਦ ਕਰ ਦੇਣੀ। ਇਹ ਵੱਡੇ ਮਹਾਂਪੁਰਸ਼ ਇਹ ਗੱਲ ਕਿਹਾ ਕਰਦੇ ਸੀ ਵੀ ਪਤਾ ਨਹੀਂ ਲੰਗਰ ਵਾਲੇ ਬਾਬਾ ਦੇ ਹੱਥ 'ਚ ਕੀ ਚੀਜ਼ ਫਿੱਟ ਹੈ, ਕਦੀ ਚੀਜ਼ ਦੀ ਥੋੜ ਨਹੀਂ ਆਉਂਦੀ। ਇਹ ਬਾਬੇ ਵਿਸ਼ਕਰਮੇ ਦੀ ਤਰ੍ਹਾਂ ਕਹਿੰਦੇ ਨੇ ਪਤਾ ਨਹੀਂ ਕਿੱਥੋਂ ਚੀਜ਼ਾਂ ਪੈਦਾ ਕਰ ਦਿੰਦਾ ਹੈ, ਇਤਨਾ ਮਾਣ ਕਰਿਆ ਕਰਦੇ ਸੀ। ਆਓ ਅੱਜ ਆਪਾਂ ਪੂਰਨਮਾਸ਼ੀ ਦੇ ਦਿਹਾੜੇ 'ਤੇ ਇਕੱਤਰ ਹੋਏ ਹਾਂ, ਆਪਣੇ ਪਿਆਰੇ ਨੂੰ ਵੀ ਯਾਦ ਕਰਦੇ ਹਾਂ ਅਤੇ ਇਸੇ ਤਰ੍ਹਾਂ ਪੂਰਨਮਾਸ਼ੀ ਦੇ ਦਿਹਾੜੇ 'ਤੇ ਆਉਂਦੇ ਵੀ ਰਹਿਣਾ, ਕਿਉਂਕਿ ਉਹਨਾਂ ਨੇ ਸਾਨੂੰ ਦੇਖਣਾ ਵੀ ਹੈ। ਅਤੇ ਮਹਾਂਪੁਰਸ਼ਾਂ ਦੀ ਸੰਗਤ ਆਪਾਂ ਕਰਨੀ ਹੈ, ਸਮਾਂ ਵੀ ਲੇਖੇ 'ਚ ਲਾਉਣਾ, ਕਿਉਂਕਿ ਪਹਿਲਾਂ ਚਾਹੇ ਸਮਾਂ ਲੇਟ ਹੋ ਜਾਂਦਾ ਸੀ ਕਿਉਂਕਿ ਉਹ ਪੂਰਨ ਸੀ, ਉਹ ਸਮਾਂ ਬੰਨ ਦਿਆ ਕਰਦੇ ਸੀ। ਹੁਣ ਉਹੀ ਸਮਾਂ ਸਹੀ ਇੱਕ ਤੋਂ ਚਾਰ, ਜਿਸ ਤਰ੍ਹਾਂ ਜਲੰਧਰ 'ਚ ਮਹਾਂਪੁਰਸ਼ਾਂ ਨੇ ਨਿਯੁਕਤ ਕਰ ਦਿੱਤਾ, ਇੱਥੇ ਵੀ ਇੱਕ ਤੋਂ ਚਾਰ ਸਮਾਪਤੀ ਹੋ ਜਾਇਆ ਕਰੇਗੀ। ਸਾਰੀ ਸੰਗਤਾਂ ਨੇ ਆਓ ਮਹਾਂਪੁਰਸ਼ਾਂ ਤੋਂ ਬਚਨ ਸੁਣ ਕੇ ਉਹਨਾਂ ਦੇ ਸੁਣਾਏ ਬਚਨਾਂ 'ਤੇ ਚੱਲ ਕੇ ਆਪਣੇ ਜਨਮ ਨੂੰ ਸਫਲਿਆਂ ਕਰਨਾ। ਵਾ ਉਸ ਤੋਂ ਉਪਰੰਤ ਗੁਰੂ ਸਤੋਤਰ ਅਤੇ ਆਨੰਦ ਸਾਹਿਬ ਪੜ੍ਹਿਆ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ। ਬਾਬਾ ਜੀ ਸਾਥੋਂ ਚਲੇ ਗਏ ਨੇ, ਉਹਨਾਂ ਨੇ ਪਹਿਲਾਂ ਹੀ ਕਹਿਤਾ ਸੀ 2 ਸਾਲ ਪਹਿਲਾਂ ਕਿ ਅਸੀਂ ਭਾਈ ਸਾਡਾ ਟਾਈਮ ਹੋ ਗਿਆ, ਅਸੀਂ ਜਾਣਾ ਹੈ, ਜ਼ਿੰਮੇਵਾਰੀਆਂ ਬਾਕੀ ਹੈਗੀਆਂ ਨਿਭਾ ਕੇ ਆ ਜਾਣਾ। ਸੋ ਸਤਸੰਗਤ ਜੀ, ਜਿੰਨਾ ਸਮਾਂ ਜ਼ਿੰਦਗੀ ਦਾ ਸੰਤ ਮਹਾਰਾਜ ਨੇ ਦਿੱਤਾ ਹੈ, ਉਹਨਾਂ ਨੇ ਭੇਜਿਆ ਸੀ ਕਿ ਭਾਈ ਸੇਵਾ ਕਰਨੀ, ਨਾਮ ਜਪਣਾ, ਸੇਵਾ ਕਰਨੀ, ਉਸ 'ਤੇ ਚੱਲ ਰਿਹਾ ਪਿਆ ਹੈ। ਸੋ ਸਤਸੰਗਤ ਜੀ, ਨਾਮ ਜਪਿਆ ਕਰੋ, ਸੇਵਾ ਕਰਿਆ ਕਰੋ। ਜਦੋਂ ਤੁਸੀਂ ਘਰੋਂ ਚੱਲਦੇ ਹੋ, ਘਰੋਂ ਚੱਲਣ ਸਾਰ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਿਆ ਕਰੋ, ਜਾਂ ਮੂਲ ਮਤਾ ਜਾਪ ਕਰਦੇ ਆਇਆ ਕਰੋ। ਇੱਥੇ ਆ ਕੇ ਵੀ ਕੀਰਤਨ 'ਚ ਬੈਠੇ ਵੀ ਨਾਮ ਜਪਣਾ ਹੈ, ਸ਼ਬਦ ਵਿੱਚ ਵੀ ਬੋਲਣਾ ਹੈ, ਦੂਸਰੀ ਵਾਰ ਨਾਮ ਜਪਣਾ ਹੈ, ਜਾਂਦੀ ਵਾਰ ਵੀ ਨਾਮ ਜਪਦੇ ਜਾਣਾ ਹੈ। ਸੋ ਇਹੀ ਕੁਛ ਹੈ। ਭਵ ਜਲ ਤਰ ਜਾਈਦਾ ਸਤਿਗੁਰ ਕੀ ਸੇਵਾ ਕਰਕੇ, ਭਵ ਜਲ ਤਰ ਜਾਈਦਾ ਸਤਿਗੁਰ ਦੀ ਸੇਵਾ ਕਰਕੇ, ਪਵ ਜਲ ਕਰ ਜਾਈਦਾ ਸਤਿਗੁਰ ਦੀ ਸੇਵਾ ਕਰਕੇ, ਪਵ ਜਲ ਤਰ ਜਾਈਦਾ ਸਤਿਗੁਰ ਦੀ ਸੇਵਾ ਕਰਕੇ, ਪਵ ਜਲ ਤਰ ਜਾਈਦਾ ਸਤਿਗੁਰ ਦੀ ਸੇਵਾ ਕਰਕੇ, ਪਵ ਜਲ ਤਰ ਜਾਈਦਾ ਸਤਿਗੁਰ ਦੀ
सेवा करके अब जल तर जाईदा सतगुरु जी सेवा करके सानू परमेश्वर ने मनुखा तन मिल दिता है असीं कदों दे आ रहे हैं करोड़ों वरिया तो आ रहे हैं अज दुनिया जदों दी सृष्टि बनी है पता नहीं किन्ने वेरी सृष्टि लै हुई है किन्ने वेरी दोबारा बनी है कई बार असीं पत्थरां दे जुन्नां 'च भी आए हैं कई बार असीं बनस्पति विच भी आए हैं कई बार असीं पशु पंछियां दीआं जुन्नां 'च भी आए हैं हुण सानूं मनुखा तन मिलिया है ये एक सुनहरी मौका है जेकर असीं यह भी गवा लिया तो अगों पता नहीं मनुखा तन मिलना है या नहीं मिलना ਸੋ ਸਾਧ ਸੰਗਤ ਜੀ ਸਵੇਰੇ ਅੰਮ੍ਰਿਤ ਵੇਲੇ ਜਲਦੀ ਉੱਠਿਆ ਕਰੋ ਉੱਠਣ ਸਾਰ ਹੀ ਤੁਸੀਂ ਨਾਮ ਜਪਣਾ ਸ਼ੁਰੂ ਕਰੋ ਉਸ ਵਕਤ ਨਾਲ ਤੁਹਾਨੂੰ ਸਭ ਨੂੰ ਬੇਨਤੀ ਹੈ ਸਵੇਰੇ ਸਵੇਰੇ ਅੰਮ੍ਰਿਤ ਵੇਲਾ ਐਸਾ ਹੈ ਅੰਮ੍ਰਿਤ ਵੇਲਾ ਸੱਚ ਲਓ ਵਡਿਆਈ ਵਿਚਾਰ ਕਰਮੀ ਆਵੇ ਕੱਪੜਾ ਨਦਰੀ ਮੁਖ ਦੁਆਰ ਉੱਠਣ ਸਾਰ ਹੀ ਨਾਮ ਜਪਣਾ ਸ਼ੁਰੂ ਕਰ ਦਿਓ ਫਿਰ ਇਸ਼ਨਾਨ ਪਾਣੀ ਕਰਕੇ ਜਿੰਨਾ ਕੁ ਸਮਾਂ ਤੁਸੀਂ ਬੈਠ ਸਕਦੇ ਹੋ ਅੱਧਾ ਘੰਟਾ ਇੱਕ ਘੰਟਾ ਉਹ ਵਜੋ ਜੋੜਾ ਸਮਾਂ ਤੁਸੀਂ ਰੱਬ ਦੀ ਜਾਂਚ ਲਗਾਓਗੇ ਉਹ ਸਮਾਂ ਤੁਹਾਡਾ ਲਿਖਿਆ ਜਾਏ ਉਹਨੂੰ ਕੋਈ ਮਿਟਾ ਨਹੀਂ ਸਕਦਾ ਕਿਉਂਕਿ ਰੱਬ ਨੇ ਕਿਹਾ ਵੀ ਜਿਹੜਾ ਬੰਦਾ ਮੇਰਾ ਨਾਮ ਜਪਦਾ ਨਾ ਮੈਂ ਉਹਦੇ ਕੋਲ ਬੈਠਾ ਰੱਬ ਜੀ ਵਸੇ ਸਾਧਕੀ ਰਸਨਾ ਸੋ ਜਿਹੜਾ ਬੰਦਾ ਨਾਮ ਜਪੇਗਾ ਉਹਦੀ ਰਸਨਾ 'ਤੇ ਪਰਮੇਸ਼ੁਰ ਆਉਣਾ ਹੈ ਉਹ ਸਾਧ ਸੰਗਤ ਜੀ ਭਜਨ ਕਰਿਆ ਕਰੋ ਸੇਵਾ ਕਰਿਆ ਕਰੋ ਵਾਹਿਗੁਰੂ ਖਾਲਸਾ ਵਾਹਿਗੁਰੂ ਵਸਦਾ ਸਾਧ ਦੀ ਰਸਨਾ ਹਰ ਜੀ ਵਸਦਾ ਹਰ ਜੀ ਵਸਦਾ ਸਾਧ ਦੇ ਰਸਨਾ ਹਰ ਜੀ ਵਸਦਾ ਹਰ ਜੀ ਵਸਦਾ ਬੋਲਿਆ ਕਰੋ ਭਾਈ ਸਾਰੇ ਵਸੇ ਸਾਧ ਕੀ ਰਸਨਾ ਨਾਨਕ ਜਨ ਕਾ ਦਾਸਨ ਦਸਨਾ ਆਓ ਆਪਣੇ ਪਿਆਰੇ ਨੂੰ ਮਿਲਣ ਵਾਸਤੇ ਹਰ ਪੂਰਨਮਾਸ਼ੀ 'ਤੇ ਇੱਥੇ ਆਇਆ ਕਰੋ ਕਿਉਂਕਿ ਨਾਲੇ 'ਤੇ ਟਾਈਮ ਲੇਖੇ 'ਚ ਲੱਗ ਜਾਂਦਾ ਸਵਾਸ ਸਫਰੇ ਹੋ ਜਾਂਦੇ ਨੇ ਨਾਲੇ ਆਪਣੇ ਪਿਆਰੇ ਦੀ ਯਾਦ ਆ ਜਾਂਦੀ ਹੈ ਕਿ ਕਿਸੇ ਸਮੇਂ ਸਾਨੂੰ ਇੱਥੇ ਮਿਲ ਕੇ ਬਖਸ਼ਿਸ਼ਾਂ ਬਖਸ਼ਦਿਆ ਕਰਦੇ ਸੀ ਅਸੀਸਾਂ ਦਿਆ ਕਰਦੇ ਸੀ
ਸਾਡੀਆਂ ਝੋਲੀਆਂ ਭਰਿਆ ਕਰਦੇ ਸੀ, ਨਾਲੇ ਉਹਨੂੰ ਯਾਦ ਕਰਨਾ, ਨਾਲੇ ਟਾਈਮ ਲੇਖੇ ਚਲਾਉਣਾ। ਹਰ ਪੂਰਨਮਾਸ਼ੀ 'ਤੇ ਆਪ ਵੀ ਆਉਣਾ, ਸੰਗਤਾਂ ਨੂੰ ਵੀ ਲੈ ਕੇ ਇੱਥੇ ਆਉਣਾ। ਆਓ ਹੁਣ ਗੁਰੂ ਸਤੋਤਰ ਪੜ੍ਹ ਕੇ ਅਤੇ ਨੰਦ ਸਾਹਿਬ ਦਾ ਪਾਠ, ਉਸ ਤੋਂ ਬਾਅਦ ਅਰਦਾਸ। ਧੰਨ ਹੈ ਧੰਨ ਹੈ ਧੰਨ ਹੈ ਗੁਰੂ ਨਾਨਕ ਸਾਹਿਬ ਜੀ, ਧੰਨ ਹੈ ਧੰਨ ਹੈ ਧੰਨ ਹੈ ਧੰਨ ਹੈ ਗੁਰੂ ਅੰਗਦ ਸਾਹਿਬ ਜੀ, ਧੰਨ ਹੈ ਧੰਨ ਹੈ ਧੰਨ ਹੈ ਗੁਰੂ ਅੰਗਦ ਸਾਹਿਬ ਜੀ, ਧੰਨ ਹੈ। ਧੰਨ ਹੈ ਧੰਨ ਹੈ ਧੰਨ ਹੈ ਧੰਨ ਹੈ ਗੁਰੂ ਅਰਜਨ ਸਾਹਿਬ ਜੀ, ਧੰਨ ਹੈ ਸਾਹਿਬ, ਧੰਨ ਹੈ ਧੰਨ ਹੈ ਧੰਨ ਹੈ ਧੰਨ ਹੈ ਗੁਰੂ ਸ੍ਰੀ ਹਰਿ ਰਾਇ ਸਾਹਿਬ, ਧੰਨ ਹੈ ਕ੍ਰਿਸ਼ਨ ਜੀ, ਧੰਨ ਹੈ ਧੰਨ ਹੈ ਧੰਨ ਹੈ ਧੰਨ ਹੈ ਗੁਰੂ ਤੇਗ ਬਹਾਦਰ, ਧੰਨ ਹੈ ਸਿੰਘ ਜੀ, ਧੰਨ ਹੈ ਧੰਨ ਹੈ ਧੰਨ ਹੈ ਗੁਰੂ ਗੋਬਿੰਦ ਸਿੰਘ ਜੀ, ਧੰਨ ਹੈ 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 ਤੇਰੀ ਸਾਧ ਸੰਗਤ ਜੀ, ਧੰਨ ਹੈ ਧੰਨ ਹੈ ਤੇਰੀ ਸਾਧ ਸੰਗਤ ਜੀ, ਧੰਨ ਹੈ ਧੰਨ ਹੈ ਧੰਨ ਹੈ ਧੰਨ ਹੈ ਤੇਰਾ ਪੰਥ ਖਾਲਸਾ, ਧੰਨ ਹੈ ਧੰਨ ਹੈ ਧੰਨ ਹੈ ਧੰਨ ਹੈ ਬਾਬਾ ਈਸ਼ਰ ਸਿੰਘ ਜੀ, ਧੰਨ ਹੈ ਧੰਨ ਹੈ ਬਾਬਾ ਈਸ਼ਰ ਸਿੰਘ ਜੀ, ਧੰਨ ਹੈ ਧੰਨ ਹੈ ਧੰਨ ਹੈ ਧੰਨ ਹੈ ਬਾਬਾ ਮਾਨਸ
تن ہے ਸਤਨਾਮ ਸ੍ਰੀ ਵਾਹਿਗੁਰੂ ਬੋਲ ਸਤਨਾਮ ਸ੍ਰੀ ਵਾਹਿਗੁਰੂ ਬੋਲ ਸਤਨਾਮ ਸ੍ਰੀ ਵਾਹਿਗੁਰੂ ਬੋਲ ਸਤਨਾਮ ਸ੍ਰੀ ਵਾਹਿਗੁਰੂ ਬੋਲ ਵਾਹਿਗੁਰੂ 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 ਬੋਲ ਵਾਹਿਗੁਰੂ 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 ਬੋਲ ਵਾਹਿਗੁਰੂ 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 ਬੋਲ ਵਾਹਿਗੁਰੂ ਬੋਲ ਕਦੇ ਨਾ ਡੋਲ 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 ਸਤਨਾਮ ਸ੍ਰੀ ਵਾਹਿਗੁਰੂ ਸਤਨਾਮ ਸ੍ਰੀ ਵਾਹਿਗੁਰੂ ਬੋਲ ਸਤਨਾਮ ਸ੍ਰੀ ਵਾਹਿਗੁਰੂ ਬੋਲ ਸਤਨਾਮ ਸ੍ਰੀ ਵਾਹਿਗੁਰੂ ਬੋਲ ਵਾਹਿਗੁਰੂ ਵਾਹਿਗੁਰੂ ਬੋਲ ਪਿਆਰਿਆ ਤੇਰਾ ਪਿਆਰਾ ਲੱਗੇਗਾ ਬੋਲ ਪਿਆਰਿਆ ਵਾਹਿਗੁਰੂ ਬੋਲ ਪਿਆਰਿਆ ਤੇਰਾ ਪਿਆਰਾ ਲੱਗੇਗਾ ਬੋਲ ਪਿਆਰਿਆ ਵਾਹਿਗੁਰੂ ਬੋਲ ਕਦੇ ਨਾ ਵਾਹਿਗੁਰੂ ਬੋਲ ਕਦੇ ਨਾ ਡੋਲ ਵਾਹਿਗੁਰੂ ਬੋਲ ਕਦੇ ਨਾ ਡੋਲ ਵਾਹਿਗੁਰੂ ਬੋਲ ਕਦੇ ਨਾ ਡੋਲ ਹਾਂ ਸਤਨਾਮ ਸ੍ਰੀ ਵਾਹਿਗੁਰੂ ਸਤਨਾਮ ਸ੍ਰੀ ਵਾਹਿਗੁਰੂ ਬੋਲ ਨਾਮ ਸ੍ਰੀ ਵਾਹਿਗੁਰੂ ਬੋਲ ਸਤਨਾਮ ਸ੍ਰੀ ਵਾਹਿਗੁਰੂ ਬੋਲ ਰਾਮ ਕਲੀ ਮਹੱਲਾ ਤੀਜਾ ਆਨੰਦ ਏਕ ਓਅੰਕਾਰ ਸਤਿਗੁਰ ਪ੍ਰਸਾਦ ਆਨੰਦ ਪਿਆ ਸੁਣ ਮੇਰੀ ਮਾਏ ਸਤਿਗੁਰੂ ਮੈਂ ਪਾਇਆ ਤਿਤ ਕਰ ਆਨੰਦ ਵਾਜੇ ਆਨੰਦ ਸੁਣੋ ਵਡਵਾਜਿਓ ਸਗਲ ਮਨੋਰਥ ਪਰ ਬ੍ਰਹਮ ਪ੍ਰਭ ਪਾਇਆ ਉਤਰੇ ਸਗਲ ਵਸੋਰੇ ਰੋਗ ਤਨ ਤਾਪ ਉਤਰੇ ਸੁਣੀ ਸੱਚੀ ਬਾਣੀ ਸੰਤ ਸਾਜਨ ਭੈ ਸਰਸੇ ਪੂਰੇ ਗੁਰ ਤੇ ਜਾਣੀ ਤੁਰੇ ਸਲੋਕ ਅਵਰ ਗੁਰੂ ਪਾਣੀ ਪਿਤਾ ਮਾਤਾ ਸਰਤ ਮਹਾਂਤ ਰਾਤ ਦੁਦਾਈ ਦਾਇਆ ਖੇਲਾ ਸਗਲ ਜਗਤ ਆਈਆਂ ਬੁਰਿਆਈਆਂ ਮਾਤਾ
ਛੁੱਟੀ ਨਾਲ ਬੋਲੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।